हाँ जी सत श्री अकाल बच्चों सारयां नूं ते अज दी इस वीडियो दे विच मैं तुहाडे नाल बहुत ही इंपॉर्टेंट इनफॉर्मेशन शेयर करन जा रहा बच्चों, क्योंकि फाइनली फाइनली आपां कह सकदे हां भी पंजाब दे विच किसी मसले का हल होण जा रहा है। बहुत मजाक हो गया कि फ्यूचर ऐ लग रहा सी भी कितें बच्चों का भी मजाक ना बन जाए, बट ये चीज़ नहीं हो सकती। जिस पंजाब दे विच टीचर इन्ने मेहनती होण, टीचर ने एडा लंबा संघर्ष किया, टैंकियां ते चढ़े रहे बैठे रहे, फाइनली लगता है भी उन्हां दी मेहनत सफल होने जा रही है, क्योंकि फाइनली अपने बच्चों रात पता लगे भी वैकेंसी आउट होने जा रही है। विद इन टू डेज प्रॉपर नोटिफिकेशन भी जारी हो सकता है, ये भी कहा गया। सो बच्चों मैं आपकी इस प्लेटफॉर्म के एको एक गल करन वास्ते अज इस वीडियो लिए आए हैं। दूजी गल इस आप स्पैशल PPSC कोर्स की भी गल करनी है, तो जिन्हें बच्चों ने PPSC के रिगार्डिंग एग्जामीनेशन तैयारी करनी है वो भी इस वीडियो जुड़े रहन। बाकी स्पैशल बच्चों आप गल करांगे मास्टर कैडर SST दे विच। सो फाइनली SST दी वैकेंसी बच्चों आ गई, तो बहुत ही धमाकेदार तरीके नाल आनी है, क्योंकि वैकेंसी 1000 प्लस कह रही है कल SST दा। सो पढ़ने वाला ऑब्वियस है, पेपर इस बार ईजीली क्रैक कर सकता है। हुण आप गल करनी है मास्टर कैडर SST कोर्स की। देखो बच्चों अपना जो ये प्लेटफॉर्म है यूट्यूब का चैनल है, ये नाल ही एक अपनी ऐप क्रिएट की हुई है, वो जस मैं सारी इंपॉर्टेंट इनफॉर्मेशन जानकारी मैं एंड तक देऊंगा भी कितने तुम ये कोर्स देखना है, किमें देखना है, तो की साड़ी खास गल है। पहली गल तो सर मैं गल क्लीयर कर दाँ, अज सवेर तो काफ़ी फोन आए है, सर मास्टर कैडर असी हिंदी की तैयारी भी करनी है, असी पंजाबी की तैयारी भी करनी है, असी SST की तैयारी भी करनी है। मैं हमेशा कहना हूं बच्चों असी हमेशा इस चैनल से उस चीज़ में हाथ पाउनी है जिस असी आपका 200% दे सकते हैं। सारे पासे पैर नहीं धरी दा, सारे पासे बच्चों फसाई दा नहीं भी आ जाओ भाई हिंदी वाले भी आ जाओ भाई पंजाबी वाले भी आ जाओ भाई फलाने धौके वाले भी, जिदे 200% दे सकते हैं तो सोनू पक्का मास्टर बना सकते हैं, सोनू एक्सपर्ट बना सकते हैं। तो पहला मैं तुम्हें दसना बच्चों भी अपने को एक बैच स्टार्ट होगा, वह होगा सिंपल मास्टर कैडर SST का, तो यदि तैयारी करवावे बेचंत होकर ज्वाइन करो। दावे ना कह रहे हैं पंजाब की नहीं नॉर्थ इंडिया की बेस्ट तैयारी करावे, एज ना केवल पढ़ाया जाऊगा सोनू पढ़ा सिखाया भी जाऊगा। तुहाडे हाथ च देश का फ्यूचर होना है भी किस तरीके बच्चे ना डील करोगे, ये भी सूँ इस कोर्स बड़ा कुछ सीखने मिलना है, क्योंकि ये आप देखो की है कंप्लीट कवरेज करांगे सिलेबस की माइक्रो ते मैक्रो लैवल भी निक्की तो निक्की बरीक तो बरीक चीज़ नूं आपां थोरोली डिस्कस करांगे बच्चों, मैक्रो लैवल से डिस्कस करांगे। दूजी गल ये आप बच्चों दो टॉपिक पढ़ांगे, एक अपना होगा पॉलिटी तो एक अपना होगा हिस्टरी, तो तीजा अपना पंजाब जी के जिन्होंने आप हिस्टरी का पार्ट ही कह सकते हैं। तीनों टॉपिकों के तुहानू पूरा परफेक्ट मास्टर बनाया जाऊगा। ऑलरेडी इस बैच के मेरे नाल 50+ स्टूडेंट है, जबकि हजे तक वैकेंसी नहीं आई। ये मैं पता है अंकड़ा हुण छेती तरीके अज तो बाद वधूगा, ये मैं वीडियो ता ही बना रहा है क्योंकि क्वेरीज बहुत आ रही थी। पहली गल तो SST होगा पॉलिटी हिस्टरी तो पंजाब GK। पॉलिटी के कोई ऐ नहीं भी सुनू बस उ गल्ला पढ़ाई चलेंगे पुरानी घसियां पिटियां भी जी लैजिस्लेचर होंगे एग्जीक्यूटिव होंगे जुडिशरी होंगे संविधान किने लिखा जी CA ने लिखा किन्ने मैंबर से फलाना ढौका जवाहरलाल नेहरू ने आइडिया दिता जी ऑब्जेक्टिव रेजोल्यूशन लिया जी वो प्रियम्बल बन गया फंडामेंटल राइट है जी 12 तो लैके 35 नागरिकता 5 तो लैके 11 1 तो लैके 4 च की है कला इन्ना नहीं पढ़ाया जाऊगा बच्चों। मैं बार बार कह रहा हैं दूजी गल सब तो बाद मैंने क्वेरी की आई है सर डेमो अज मॉर्निंग डेमो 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 बड़ी हुई पई है। डेमो बच्चों मैं यूट्यूब पर अपलोड नहीं कर रहा, तुम साड़ी ऐप डाउनलोड करनी है जिसे जिक्र मैं अगे कर जा रहा हैं। उस ऐप से तुम डेमो की गल करते हैं बच्चों, तुम बैच जो ज्वाइन करोगे मास्टरो जो तुम बैच ज्वाइन करोगे तुहाडे कोले 2 दिन खुले होणगे, एडू वड्डा डेमो कोई नहीं दे सकता क्योंकि सानू आपके कंटेंट ते भरोसा है, तो सानू ये भी भरोसा है भी स्टूडेंट जिहड़े मास्टर ने बैच ज्वाइन कर लिया वो अगे 10 जणां नू दस के हटूगा तो रहा नहीं जाना, ये डेमो ही डेमो है। 2 दिन च बेशक तुसीं 5 वीडियोस देखो, बेशक दी 10 देखो, बेशक दी 15 देखो, जेकर कंटेंट पसंद ना आया क्वालिटी ना दिसी एफर्ट ना दिसिया रीफंड कर देंगे बच्चों। ये पंजाब तो कोई शायद ही करे रीफंड ही कर देंगे, तो कोई चक्कर वाली गल नहीं, तुसीं आपका कितें होर ज्वाइन कर सकते हो। मैं फिर कह रहा कल्ला SST का बैच होगा बच्चों, ओनली SST। हुण PTET की क्वेरी है, PTET की क्वेरी मेरे को लगभग ना बड़ा 300 to 400 कॉलिंग मैसेजेस फोन आई है सर बैच स्टार्ट करो, तो पढ़ना चाहनी है असी उस आपका एफर्ट 100% 200% नहीं दे सकते, असी नहीं स्टार्ट किया। जिहड़ी चीज़ स्टार्ट करांगे पूरी दिलों करी दी है मन ला के करी दी है। दूजी गल इस बैच ज्वाइन करने का फायदा की है, टाइम बहुत घट है,
टाइम बहुत घट है, इस करके मैं तुहानू ऑनलाइन ही प्रैफर करदा है, क्योंकि इहदे विच पॉलिटी दीआं लगभग अपनीआं 41-42 वीडियोज़ हो गईआं, हिस्टरी सारी आपां अपलोड कीती हुई है, ईवन हिस्टरी दा नवां वर्जन अपलोड कीता जा रिहा है। खास करके जिहड़े बच्चे मैं इत्थों पहलां कितों होर पढ़ भी चुके है उन्हां वास्ते तां इह बैच ए क्लास होगा। पॉलिटी दा ह्यूज डिफरेंस है, 40 क्लासां हो चुकीआं, तुसीं आप इमेजिन कर सकदे हो। मॉडर्न हिस्टरी बच्चों नाल आपां नवीं स्टार्ट कर दित्ती है, ਉਹ ਜਿਸ ਨੂੰ ਆਪਾਂ ਪੂਰਾ ਮਾਡਰਨ ਬਣਾ ਦਾਂਗੇ। ਇਤਿਹਾਸ ਤਾਂ ਤੁਸੀਂ ਮੈਂ ਨਾ ਸਾਰੀ ਉਮਰ ਜਵਾਕਾਂ ਨੂੰ ਪੜ੍ਹਾਓਗੇ ਖੁਸ਼ ਹੋ ਕੇ, ਕਿਤਾਬਾਂ 'ਚ ਤਾਂ ਤੁਸੀਂ ਖੇਡਿਆ ਕਰੋਗੇ, ਪੇਜ ਤਾਂ ਹਸਸ ਟਪਾਇਆ ਕਰੋਗੇ। ਇਸ ਵਧੀਆ ਤਰੀਕੇ ਨਾਲ ਆਪਾਂ ਇਹ ਸਾਰਾ ਕੋਰਸ ਮੈਨੇਜ ਕਰਾਂਗੇ, ਤਿਆਰੀ ਕਰਾਂਗੇ, ਜ਼ਬਰਦਸਤ ਕਰਾਂਗੇ, ਠੀਕ ਹੈ। ਕੋਈ ਕੁਐਰੀ ਹੋਈ ਤਾਂ ਤੁਸੀਂ ਕੋਸ਼ਿਸ਼ ਕਰਨਾ ਇਸ ਵੀਡੀਓ ਦੇ ਨੀਚੇ ਕਮੈਂਟ ਸੈਕਸ਼ਨ 'ਚ ਮੈਨੂੰ ਪੁੱਛ ਲੈਣਾ ਹੈ, ਠੀਕ ਹੈ ਨਾ। ਮੈਂ ਫਿਰ ਕਹਿ ਰਿਹਾ ਪੋਲਿਟੀ, ਹਿਸਟਰੀ, ਪੰਜਾਬ GK, ਜੇਕਰ ਤਿੰਨਾਂ ਦੇ ਵਿੱਚ ਮਾਸਟਰ ਬਣਨਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਮੇਰੇ ਨਾਲ ਜੁਆਇਨ ਕਰ ਸਕਦੇ ਹੋ। ਹੁਣ ਮੈਂ ਇੱਕ ਇਨਫੋਰਮੇਸ਼ਨ ਹੋਰ ਦੇ ਦਾਂ, ਫਿਰ ਤੁਹਾਨੂੰ ਮੈਂ ਸਾਰਾ ਸਮਝਾਉਣਾ ਹੈ ਵੀ ਤੁਸੀਂ ਕਿੱਥੇ ਐਪ ਡਾਊਨਲੋਡ ਕਰਨੀ ਹੈ, ਕਿਵੇਂ ਕਰਨੀ ਹੈ ਅਤੇ ਕਿਵੇਂ ਕੋਰਸ ਬਾਏ ਕਰਨਾ ਹੈ। ਜੇ ਕੁਛ ਵੀ ਨਹੀਂ ਪਤਾ, ਕੋਈ ਚੱਕਰ ਵਾਲੀ ਗੱਲ ਨਹੀਂ ਬੱਚੋ, ਇਸ ਨੰਬਰ 'ਤੇ ਕਾਲ ਕਰ ਸਕਦੇ ਹੋ। ਰਹੀ ਗੱਲ ਡੈਮੋਆਂ ਦੀ, ਡੈਮੋ ਦੇਖ ਦੇਖ ਪਾਗਲ ਹੋ ਜਾਓ, ਮੈਂ ਤੁਹਾਨੂੰ ਦੱਸ ਹੀ ਦਿੱਤਾ 2 ਦਿਨ ਤੁਹਾਡੇ ਕੋਲ ਹੋਣਗੇ, ਰੀਫੰਡ ਆਪਦਾ ਕਦੋਂ ਮਰਜ਼ੀ ਕਰਵਾ ਸਕਦੇ ਹੋ, ਇਹ ਇੱਕ ਮਾਤਰ ਪਲੇਟਫਾਰਮ ਹੈ, ਠੀਕ ਹੈ। ਦੂਜੀ ਗੱਲ, ਆਹ ਸਪੈਸ਼ਲ ਬੈਚ ਆਪਾਂ ਸਟਾਰਟ ਕੀਤਾ ਹੋਇਆ ਆਲਰੇਡੀ, ਇਹਦੇ ਵਿੱਚ ਤਾਂ ਮੈਨੂੰ ਕਮਾਲ ਮੰਨੋਗੇ, ਪਾਗਲ ਹੋਣ ਵਾਲਾ ਕੰਮ ਹੈ ਬੱਚੋ। 800 ਸਟੂਡੈਂਟ ਕ੍ਰੋਸ ਕਰ ਗਏ ਵਿਦਿਨ 3 ਡੇਜ਼। ਮੰਗਲਵਾਰ ਤੋਂ ਆਪਾਂ ਲੱਗੇ ਹਾਂ ਬੈਚ, ਮੰਗਲਵਾਰ, ਬੁੱਧਵਾਰ, ਵੀਰਵਾਰ 800 ਬੱਚਾ ਬੱਚੋ ਕ੍ਰੋਸ ਕਰ ਚੁੱਕਿਆ। ਈਵਨ ਮੈਨੂੰ ਦੁੱਖ ਵੀ ਹੋ ਰਿਹਾ ਵੀ ਮੈਨੂੰ ਐਪ 'ਤੇ ਚੈਟ ਸੈਕਸ਼ਨ ਔਫ ਕਰਨਾ ਪੈ ਗਿਆ, ਡਿਸਟਰਬੈਂਸ ਜ਼ਿਆਦਾ ਹੋਣ ਲੱਗ ਗਈ, ਬੱਚਿਆਂ ਦੀ ਕੁਐਰੀ ਆਉਣ ਲੱਗ ਗਈ, ਕੰਪਲੇਂਟ ਆਉਣ ਲੱਗ ਗਈ। ਕਿਉਂ? ਕੁਆਲਿਟੀ ਕੰਟੈਂਟ ਦਿੱਤਾ ਜਾਂਦਾ ਬੱਚੋ, ਪਹਿਲਾਂ ਭਰੋਸਾ ਨਹੀਂ ਸੀਗਾ। ਈਵਨ ਮੈਨੂੰ ਮੈਸੇਜ ਇਹ ਵੀ ਆਏ ਹੈ ਵੀ ਅਸੀਂ ਇੰਡੀਆ ਲੈਵਲ ਦੇ ਵੱਡੇ ਵੱਡੇ ਪਲੇਟਫਾਰਮ ਤੋਂ ਪੜ੍ਹੇ ਹੋਏ ਹਾਂ, ਆਪਾਂ ਕਿਸੇ ਦਾ ਨਾਂ ਨਹੀਂ ਲੈ ਸਕਦੇ ਵੈਸੇ, ਉਹ ਕਹਿੰਦੇ ਸਾਨੂੰ ਸਰ ਉਸ ਤੋਂ ਵੀ ਇਹ ਕੰਟੈਂਟ 'ਤੇ ਕਲਾਸ ਲੱਗ ਰਿਹਾ। ਤੁਸੀਂ ਵੀ ਆਪਦਾ ਮੈਨੂੰ ਰਿਵਿਊ ਦੇ ਸਕਦੇ ਹੋ। ਇਹ ਬੈਚ ਬੱਚੋ PPSC ਐਗਜ਼ਾਮਸ ਦਾ ਆਪਣਾ ਸਪੈਸ਼ਲ ਬੈਚ ਹੈ। ਹੁਣ ਇਹਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਕੀ ਆ ਰਹੀ ਹੈ? ਜਿਹੜੇ ਬੱਚੇ ਜੁਆਇਨ ਕਰ ਰਹੇ ਹੈ ਉਹਨਾਂ ਦਾ ਮੈਸੇਜ ਫੋਨ ਕੀ ਆਊਗਾ, ਸਰ ਆਪਣਾ ਬੈਚ ਕੋਡ ਕੀ ਹੈ ਜੀ, ਕਿੱਥੇ ਅਸੀਂ ਬੈਚ ਜੁਆਇਨ ਕਰਨਾ ਹੈ? ਆਪਣਾ ਬੱਚੋ ਕੋਈ ਬੈਚ ਕੋਡ ਨਹੀਂ, ਕਿਸੇ ਬੈਚ ਤੁਸੀਂ ਜੁਆਇਨ ਨਹੀਂ ਕਰਨਾ। ਜਦੋਂ ਪੇਮੈਂਟ ਕਰਤੀ, ਨੀਚੇ ਆਪਣੇ ਸਟੋਰ ਦੇ ਆਪਸ਼ਨ 'ਤੇ ਕਲਿੱਕ ਕਰਕੇ ਆਪਦਾ ਕੋਰਸ ਦੇਖਣਾ ਸਟਾਰਟ ਕਰਨਾ ਹੈ। ਕੋਈ ਫਾਰਮੈਲਿਟੀ ਨਹੀਂ ਕਰਨੀ, ਕੋਈ ਮੈਸੇਜ ਨਹੀਂ ਕਰਨਾ, ਕਿਸੇ ਗਰੁੱਪ 'ਚ ਐਡ ਨਹੀਂ ਹੋਣਾ। ਦੂਜੀ ਗੱਲ, ਫਿਰ ਫੋਨ ਆਉਂਦੇ ਹੈ, ਸਰ ਜੀ ਲਾਈਵ ਕਲਾਸ ਦਾ ਲਿੰਕ ਨਹੀਂ ਆ ਰਿਹਾ। ਲਾਈਵ ਕਲਾਸ ਕਿੱਥੇ ਹੁੰਦੀ ਹੈ, ਕਿਵੇਂ ਹੁੰਦੀ ਹੈ? ਲਾਈਵ ਕਲਾਸ ਇਜ਼ ਇਕੁਅਲ ਟੂ ਫਾਰਮੈਲਿਟੀ, ਲਾਈਵ ਕਲਾਸ ਇਜ਼ ਇਕੁਅਲ ਟੂ ਟਾਈਮ ਵੇਸਟ। ਇਹ ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹੈ। ਐਪ ਦੇ ਵਿੱਚ ਹੁਣ 800 ਬੱਚਾ, ਮੰਨ ਲਓ ਫੋਰ ਐਗਜ਼ਾਮਪਲ ਮੈਂ ਲਾਈਵ ਆ ਗਿਆ, 800 'ਚੋਂ 15-20 ਬੱਚੇ ਇਹੋ ਜਿਹੇ ਆ ਗਏ ਜਿਨ੍ਹਾਂ ਦਾ ਕੰਮ ਕੀ ਆ, ਕਮੈਂਟ ਹੀ ਕਰੀ ਜਾਣੇ ਹੈ, ਤਾਂ ਟੀਚਰ ਦਾ ਮਨ ਭਟਕਾਉਣਗੇ ਕਿ ਭਟਕਾਉਣਗੇ ਨਹੀਂ? ਮੈਂ ਵੀ ਬੰਦਾ, ਅਕਸਰ ਉਹ ਬੰਦੇ ਇਹੋ ਜਿਹਾ ਕੁਛ ਦੱਸਿਆ ਸੀ, ਆਪਣਾ ਧਿਆਨ ਡਾਇਵਰਟ ਹੋ ਜਾ ਕਰੂਗਾ। ਜਿਹੜੀ ਚੀਜ਼ ਆਪਾਂ ਰਿਕਾਰਡ ਕਰਕੇ 1.5 ਘੰਟੇ ਤੁਹਾਨੂੰ ਪਰੋਸ ਸਕਦੇ ਹਾਂ, ਲਾਈਵ ਦੇ ਵਿੱਚ ਆਪਾਂ ਨੂੰ 2.5 ਘੰਟੇ ਚਾਹੀਦੇ ਹੈ। ਹੁਣ ਦੇਖੋ, 2.5 ਘੰਟੇ ਵੇਸਟ ਕਰਨੇ ਹੈ ਕਿ 1.5 ਘੰਟੇ 'ਚ ਟੌਪ ਦੀ ਵੀਡੀਓ ਦੇਖਣੀ ਹੈ? ਮੈਂ ਵੀਡੀਓ ਨਹੀਂ ਕਹਿੰਦਾ ਹੁੰਦਾ, ਆਮ ਤੌਰ 'ਤੇ ਇਸ ਐਪ 'ਤੇ ਇੱਕ ਹਿਸਾਬ ਨਾਲ ਐਪੀਸੋਡ ਹੈ ਵੀ ਇੰਨੇ ਐਪੀਸੋਡ ਹੈ, ਜਿਵੇਂ ਐਪੀਸੋਡ ਆਪਾਂ ਮਨ ਲਾ ਕੇ ਦੇਖਦੇ ਹਾਂ, ਮਨ ਲਾ ਕੇ ਪੜ੍ਹਾਈ ਕਰੀਦੀ ਹੈ। ਇੱਥੇ ਦੂਜੀ ਗੱਲ, ਵੀਡੀਓ ਅਸੀਂ ਡੇਲੀ ਅਪਲੋਡ ਕਰਦੇ ਹਾਂ। ਫੋਰ ਐਗਜ਼ਾਮਪਲ ਅੱਜ ਹੁਣੀ ਅਪਲੋਡ ਕੀਤਾ ਬੱਚੋ, ਸਾਇੰਸ ਦੀਆਂ ਵੀਡੀਓਜ਼ ਅਪਲੋਡ ਹੋ ਰਹੀਆਂ ਨੇ, ਇਹਦੇ ਵਿੱਚ ਸਾਰੇ ਸਬਜੈਕਟ ਹੋਣਗੇ, ਬਾਰ ਬਾਰ ਪੁੱਛਣ ਦੀ ਲੋੜ ਨਹੀਂ। ਸਰ ਇਹ 'ਚ ਕੀ ਇਨਵਾਇਰਨਮੈਂਟ ਵੀ ਹੋਊਗਾ, ਕੀ ਇਕਨੋਮਿਕਸ ਵੀ ਹੋਊਗਾ ਅਤੇ ਕੀ ਸਾਇੰਸ ਵੀ ਹੋਊਗਾ? ਕਿਉਂਕਿ ਇਹ 3 ਇਹੋ ਜਿਹੇ ਸਬਜੈਕਟ ਹੈ ਜਿਹ 'ਚ ਬੱਚਿਆਂ ਦਾ 90% ਹੱਥ ਟੈਟ ਹੈ। ਇਹ ਮੈਨੂੰ ਓਪਨਲੀ ਮੈਂ ਸਰਵੇ 'ਚ ਪਤਾ ਲੱਗਿਆ, ਇਕਨੋਮਿਕਸ, ਸਾਇੰਸ, ਇਨਵਾਇਰਨਮੈਂਟ। ਦੂਜੀ ਗੱਲ, ਇਹਦੇ ਨਾਲ ਹੀ ਕਰੰਟ ਅਫੇਅਰ ਹੈ। ਹੁਣ ਸਾਇੰਸ ਹੈ, ਟੈਕਨੋਲੋਜੀ ਪੜ੍ਹਾਂਗੇ, ਕਰੰਟ ਅਫੇਅਰ ਹੈ। ਇਨਵਾਇਰਨਮੈਂਟ ਹੈ, ਇਨਵਾਇਰਨਮੈਂਟਲ ਇਸ਼ੂ ਪੜ੍ਹਾਂਗੇ, ਨਾਲ ਹੀ ਕਰੰਟ ਅਫੇਅਰ ਹੈ। ਇਕਨੋਮੀ, ਸਟੈਟਿਕ ਪੜ੍ਹਾਂਗੇ, ਨਾਲ ਹੀ ਕਰੰਟ ਅਫੇਅਰ ਹੋ ਜਾਣਗੇ। ਸਮਝੇ ਮੇਰੀ ਗੱਲ? ਕਿਉਂਕਿ ਪੋਲਿਟੀ ਪੁਲਿਟੀ ਤਾਂ ਬੱਚਿਆਂ ਨੇ ਘਸਾਈ ਪਈ ਹੈ ਯਾਰ, ਇੰਨਾ ਚਿਰ ਪੰਜਾਬ ਦੇ ਬੱਚਿਆਂ ਨੂੰ ਤਿਆਰੀ ਕਰਦੇ ਨੂੰ ਹੋ ਗਿਆ, ਉਹਨੂੰ ਹਲੇ ਪੋਲਿਟੀ ਆਉਂਦਾ ਕੋਈ ਨਹੀਂ। ਇੰਨੀ ਤਾਂ ਮੰਨ ਕੇ ਚੱਲਦੇ ਹੈ ਵੀ ਇਹੋ ਜਿਹਾ ਕੁਛ ਤਾਂ ਤੁਹਾਨੂੰ ਆਉਂਦਾ ਹੀ ਹੈ, ਬਟ ਇਹਦੇ ਵਿੱਚ ਵੀ ਇਹੋ ਜਿਹੀ ਤਿਆਰੀ ਹੋਊਗੀ, ਤੁਹਾਨੂੰ ਮੈਂ ਕਹਿੰਦਾ UPSC ਵਾਲੀ ਫੀਲਿੰਗ ਆਊਗੀ। ਇਹ ਜੀ ਆਪਾਂ 4 ਵੀਡੀਓਜ਼ ਨਵੀਆਂ ਅਪਲੋਡ ਕਰਤੀਆਂ ਬੱਚੋ, 27 ਹੋ ਗਈਆਂ। ਉਸੇ ਤਰੀਕੇ ਨਾਲ ਆਪਣੀ ਮਾਡਰਨ ਹਿਸਟਰੀ ਨਵੀਂ ਅਪਲੋਡ ਹੋਵੇਗੀ, ਜਿਹੜੀ ਆਪਣੇ ਸਿਲੇਬਸ ਦੇ ਅਕੋਰਡਿੰਗ ਹੈ। ਨਾਲੇ ਸਿਲੇਬਸ ਧਿਆਨ ਨਾਲ ਪੜ੍ਹੀਦਾ ਹੁੰਦਾ ਬੱਚੋ, ਅੱਧੇ ਮੈਨੂੰ ਪੁੱਛੀ ਜਾਂਦੇ ਸਰ ਜੋਗ੍ਰਾਫੀ ਕਿੰਨੀ ਕਰ ਗਏ, ਉਹ ਸਿਲੇਬਸ ਲਿਖੇ ਹੀ ਨਹੀਂ। ਸਿਲੇਬਸ 'ਚ ਆਹ ਚੀਜ਼ਾਂ ਲਿਖੀਆਂ ਜਿਹੜੀਆਂ ਪਹਿਲਾਂ ਨਵੀਆਂ ਤੁਸੀਂ ਕਵਰ ਕਰਨੀਆਂ, ਸਮਝ ਗਏ ਮੇਰੀ ਗੱਲ? ਫਿਰ ਆਸੇ ਪਾਸੇ ਆਪਾਂ ਹੱਥ ਪਾਉਣਾ। ਉਸ ਤੋਂ ਬਾਅਦ ਦੂਜੀ ਗੱਲ, ਇਹਦੇ ਨਾਲ ਹੀ ਤੁਹਾਨੂੰ ਬੱਚੋ ਮੌਕ ਟੈਸਟ ਸੀਰੀਜ਼ ਮਿਲੂਗੀ, ਨਾਲ ਹੀ ਪ੍ਰੈਕਟਿਸ ਸੈਸ਼ਨ ਮਿਲਣਗੇ। ਮੇਰੇ ਹਿਸਾਬ ਨਾਲ ਮੈਂ ਕੁਛ ਕੁ ਕੁਐਰੀਆ ਜਵਾਬ ਦੇਤਾ ਹੋਊਗਾ। ਮੇਨ ਤਾਂ ਕੀ ਹੈ, ਕੋਈ ਬੈਚ ਕੋਡ ਨਹੀਂ, ਜਦੋਂ ਤੁਸੀਂ ਕੋਰਸ ਜੁਆਇਨ ਕਰ ਲਿਆ ਸਿੱਧਾ ਸਟੋਰ 'ਤੇ ਕਲਿੱਕ ਕਰਕੇ ਓਪਨ ਕਰਨਾ, ਹਲੇ ਵੀ ਕੋਈ ਡਾਊਟ ਰਹਿ ਗਿਆ। ਦੂਜੀ ਗੱਲ, ਜਿਨ੍ਹਾਂ ਬੱਚਿਆਂ ਨੇ ਬੈਚ ਜੁਆਇਨ ਕੀਤਾ ਉਹ ਆਪਦਾ ਰਿਵਿਊ ਮੈਨੂੰ ਜ਼ਰੂਰ ਦੇਣ, ਉਹ ਦੱਸਣ, ਉਹ ਨੁਕਸ ਕੱਢਣ ਵੀ ਸਾਨੂੰ ਭਾਈ ਆਹ ਕਲਾਸ ਆਹ ਫੰਕੀ ਸਮਝ ਨਹੀਂ ਆਈ,
ਅਸੀਂ ਉਸ ਚੀਜ਼ 'ਚ ਇੰਪਰੂਵਮੈਂਟ ਕਰਾਂਗੇ। ਬੱਚੋ ਇੱਕ ਮਾਤਰ ਪਲੇਟਫਾਰਮ ਹੈ ਜਿਹੜਾ ਕਿ ਇੰਪਰੂਵਮੈਂਟ ਕਰਨ ਨੂੰ ਵੀ ਤਿਆਰ ਹੈ। ਦੂਜੀ ਗੱਲ, ਹੁਣ ਸੁਣ ਨਵੇਂ ਬੱਚੇ ਹੈ ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਰੁਪਿੰਦਰ ਸਿੱਧੂ ਅਕੈਡਮੀ ਪਲੇ ਸਟੋਰ ਤੇ ਜਾ ਕੇ। ਜਿਨ੍ਹਾਂ ਕੋਲੇ ਆਈਫੋਨ ਹੈ, ਆਈਫੋਨ ਵਾਲਾ ਨੇ ਬੱਚੋ ਕੀ ਡਾਊਨਲੋਡ ਕਰਨਾ ਹੈ? ਆਈਫੋਨ ਵਾਲਾ ਨੇ ਡਾਊਨਲੋਡ ਕਰਨਾ ਹੈ ਕਲਾਸ ਪਲੱਸ। ਕੀ ਡਾਊਨਲੋਡ ਕਰਨਾ ਹੈ? ਕਲਾਸ ਪਲੱਸ। ਸੱਚ ਇੱਕ ਇਨਫੋਰਮੇਸ਼ਨ ਹੋਰ ਵੀ ਹੈ ਪੀਪੀਐਸਸੀ ਦੇ ਰਿਗਾਰਡਿੰਗ ਯੂਟਿਊਬ ਕਲਾਸਿਸ, ਸੈਸ਼ਨ ਨੂੰ ਦੇਖਦੇ ਜਾਓ, ਮੈਂ ਦੱਸਦਾ ਮਾੜਾ ਜਿਹਾ, ਠੀਕ ਹੈ? ਉਹ ਵੀ ਹੁਣੀ ਦੱਸਦਾ ਵੀ ਮੰਡੇ ਤੋਂ ਬਲੌਕ ਬਾਸਟਰ ਸੀਰੀਜ਼ ਆਪਾਂ ਸਟਾਰਟ ਕਰਨ ਜਾ ਰਹੇ ਹਾਂ, ਜਿਵੇਂ ਪੀ ਟ੍ਰਿਪਲ ਐਸ ਵੀ ਵਾਸਤੇ ਕਰੀ ਸੀ। ਪਾਲੀ ਏ ਕਲਾਸ ਸੀਰੀਜ਼ ਆ ਬੱਚੋ, ਤੁਹਾਡੀ ਜ਼ਿੰਦਗੀ ਦੀ ਬੈਸਟ ਸੀਰੀਜ਼ ਬਣ ਜਾਣੀ ਹੈ, ਮੰਡੇ ਤੋਂ ਸਫ਼ਰ ਸਟਾਰਟ ਕਰ ਰਹੇ ਹਾਂ। ਆਈਫੋਨ ਵਾਲਿਆਂ ਨੇ ਡਾਊਨਲੋਡ ਕਰਨਾ ਬੱਚੋ ਕਲਾਸ ਪਲੱਸ। ਉਸ ਤੋਂ ਬਾਅਦ ਤੁਹਾਨੂੰ ਪੁੱਛਿਆ ਜਾਊਗਾ ਓ ਆਰ ਜੀ ਕੋਡ। ਓ ਆਰ ਜੀ ਕੋਡ ਤੁਸੀਂ ਬੱਚੋ ਫਿੱਲ ਕਰਨਾ 5 ਅੱਖਰਾਂ ਦਾ, ਕਿਊ ਯੂ ਕਿਊ ਯੂ ਐਲ। ਮੈਂ ਫਿਰ ਕਹਿ ਰਿਹਾ ਆ ਨੰਬਰ ਦੋ ਥੱਲੇ ਵੀ ਹੈ ਤੇ ਨੰਬਰ ਤਾਹਾਂ ਵੀ ਹੈ, ਜਿੱਧਰ ਨਿਗਾਹ ਪੈਂਦੀ ਹੈ ਉਹ ਨੰਬਰ ਨੋਟ ਕਰ ਲਓ ਤੇ ਮੈਨੂੰ ਫੋਨ ਕਕਾ ਦਿਓ, ਤੁਹਾਨੂੰ ਸਾਰਾ ਆਪਾਂ ਦੱਸ ਦਾਂਗੇ, ਠੀਕ ਹੈ? ਜਦੋਂ ਐਪ ਡਾਊਨਲੋਡ ਕਰ ਲਈ ਬੱਚੋ, ਉਸ ਤੋਂ ਬਾਅਦ ਆਪਦਾ ਨੰਬਰ ਭਰ ਕੇ ਪ੍ਰੋਸੀਡ ਸਿਕਿਉਰਲੀ ਕਰ ਦਿਓ। ਇਹ ਕਰਨ ਤੋਂ ਬਾਅਦ ਆਪਦਾ ਨਾਂ ਭਰ ਦਿਓ, ਆਹ ਬਟਨ ਨਹੀਂ ਲੱਪਣਾ। ਮੈਨੂੰ ਪਤਾ ਜਿਹੜੇ ਮਾਸਟਰ ਹੈ ਉਹ ਸਾਰੇ ਪਾਪੇ ਹੈ, ਬੇਬੇ ਵੀ ਹੋਣਗੀਆਂ ਤੇ ਪਾਪੇ ਵੀ ਹੋਣਗੇ, ਉਹ ਆਪਣਾ ਆਹ ਪੱਕਾ ਨੱਪ ਦੇਣਗੇ। ਉਹਨਾਂ ਨੇ ਐਵੇਂ ਅਸੀਂ ਪੇਰੈਂਟ ਹੈ, ਪੇਰੈਂਟ ਵਾਲਾ ਬਟਨ ਔਨ ਨਹੀਂ ਕਰਨਾ, ਸਿੱਧਾ ਤੁਸੀਂ ਨੰਬਰ ਭਰ ਕੇ ਕੀ ਹੈ ਲੈਟਸ ਗੈਟ ਸਟਾਰਟਡ ਕਰ ਦੇਣਾ। ਉਸ ਤੋਂ ਬਾਅਦ ਬੱਚੋ ਨੀਚੇ ਆਪਣਾ ਸਟੋਰ ਦਾ ਆਪਸ਼ਨ ਆ ਗਿਆ, ਸਟੋਰ ਦੇ ਆਪਸ਼ਨ ਤੇ ਜਦੋਂ ਕਲਿੱਕ ਕਰ ਦੋਗੇ ਆਹ ਆਪਣੇ ਸਾਰੇ ਕੋਰਸ ਸ਼ੋ ਹੋ ਜਾਣਗੇ ਤੇ ਆਹ ਤੁਹਾਡੀ ਜ਼ਿੰਦਗੀ ਦਾ ਬੈਸਟ ਕੋਰਸ ਬਣ ਜਾਣਾ, ਮਾਸਟਰ ਕੈਡਰ ਵਾਲਾ ਤੇ ਆਪਣਾ ਪੀਪੀਐਸਸੀ ਵਾਲਾ। ਸਿਰਫ 800 ਦਾ ਕੋਰਸ ਆ ਬੱਚਿਓ ਤੇ 8000 ਜਿੰਨਾ ਕੰਟੈਂਟ ਮਿਲ ਵੀ ਗਿਆ। ਦੂਜੀ ਗੱਲ, ਇਹ ਤਾਂ ਤੁਹਾਨੂੰ ਕੰਟੈਂਟ ਜੁਆਇਨ ਕਰਨ ਦਾ ਫਾਇਦਾ ਪਤਾ ਕੀ ਹੈ, ਇਹ ਤੁਹਾਨੂੰ ਕੰਟੈਂਟ ਪਹਿਲੀ ਮਿਲ ਰਿਹਾ ਹੈ। ਜੇ ਤੁਸੀਂ ਅੱਜ ਜੁਆਇਨ ਕਰਦੇ ਹੋ ਇਕਨੋਮੀ ਦੀਆਂ 26 ਵੀਡੀਓਜ਼, ਸਾਇੰਸ ਵੀ ਇੰਨੀ ਵੀਡੀਓਜ਼ ਹੋ ਗਈਆਂ, ਤੁਹਾਡਾ ਪੋਜ਼ਿਟਿਵ ਕੀ ਹੈ 15 ਦਿਨਾਂ ਦੇ ਅੰਦਰ ਕੌਨਫੀਡੈਂਸ ਬੂਸਟ ਅਪ ਹੋ ਜਾਊਗਾ। ਇਨਵਾਇਰਮੈਂਟ ਆਪਣੀ ਬੱਚੋ ਜਨਵਰੀ ਤੋਂ ਸਟਾਰਟ ਹੋਣ ਜਾ ਰਹੀ ਹੈ, ਸੱਚ? ਹਾਂ, ਇੱਕ ਆਹ ਕੁਐਰੀ ਸਭ ਤੋਂ ਵੱਧ ਸੀਗੀ, ਸਰ ਇਨਵਾਇਰਮੈਂਟ ਕਦੋਂ ਹੋਊਗੀ? ਇਹ ਆਪਣੀ ਹੋਣੀ ਹੈ ਜਨਵਰੀ ਦੇ ਵਿੱਚ, ਕਿਉਂਕਿ ਜਨਵਰੀ ਤੱਕ ਆਪਾਂ ਬਾਕੀ ਟੋਪਿਕ ਖਾਸ ਕਰਕੇ ਇਕਨੋਮਿਕਸ ਅਤੇ ਸਾਇੰਸ ਅਤੇ ਪਕੜ ਮਜ਼ਬੂਤ ਕਰ ਲਾਂਗੇ ਅਤੇ ਫਿਰ ਮੋਡਲਿਸਟ ਦੇ ਵਰਕਆਊਟ ਸਟਾਰਟ ਕਰ ਦਾਂਗੇ। ਫਿਰ ਆਪਣੀ ਮੰਡੇ ਤੋਂ ਧਮਾਕੇਦਾਰ ਸੀਰੀਜ਼ ਸਟਾਰਟ ਹੋਊਗੀ, ਫੁਲਫਿਲ ਯੋਰ ਡਰੀਮ ਵਾਲੀ ਬੱਚੋ, ਫਲੈਗਸ਼ਿਪ MCQ ਸੀਰੀਜ਼। ਉਹਦਾ ਨਾਮ ਹੋਊਗਾ ਫਲੈਗਸ਼ਿਪ MCQ ਸੀਰੀਜ਼। ਹਮੇਸ਼ਾ ਹੀ ਤਰ੍ਹਾਂ ਆਪਾਂ ਸ਼ਾਮ ਨੂੰ 7:30 ਵਜੇ ਮਿਲਿਆ ਕਰਾਂਗੇ ਅਤੇ ਧਮਾਕੇਦਾਰ ਸਵਾਲ ਬੱਚੇ ਆਪਾਂ ਸੋਲਵ ਕਰਾਂਗੇ। ਸੋ ਉਹ ਵੀ ਜੁੜਨਾ ਨਾ ਭੁੱਲਿਓ। ਤੁਹਾਨੂੰ ਮੈਂ ਸੰਡੇ ਨੂੰ ਜਾਂ ਮੰਡੇ ਨੂੰ ਸਵੇਰੇ ਉਹ ਆਪਣਾ ਆਪਦਾ ਲਿੰਕ ਸ਼ੇਅਰ ਕਰ ਦਾਂਗੇ। ਹੁਣ ਵੀ ਕਿਸੇ ਗੱਲ ਦਾ ਜਵਾਬ ਨਾ ਮਿਲਿਆ ਹੋਵੇ, ਜਿਨ੍ਹਾਂ ਬੱਚਿਆਂ ਨੇ ਕੋਰਸ ਜੁਆਇਨ ਕੀਤਾ ਹੋਇਆ ਉਹ ਥੱਲੇ ਆਪਦਾ ਕਮੈਂਟ ਸੈਕਸ਼ਨ ਦੇ ਵਿੱਚ ਆਪਦਾ ਡਾਊਟ ਪੁੱਛ ਸਕਦੇ ਹੈ। ਰਹੀ ਗੱਲ ਮਾਸਟਰ ਕੈਡਰ ਵਾਲਿਆਂ ਵਾਸਤੇ, ਤੁਸੀਂ ਬੱਚੋ ਡਿਲੇ ਨਾ ਕਰੋ, ਤੁਸੀਂ ਡਿਲੇ ਨਾ ਕਿਉਂ ਨਾ ਕਰੋ, ਕਿਉਂਕਿ ਇਹ ਕੰਮ ਸਾਰਾ ਕੁਛ ਛੇਤੀ ਨਿਬੇੜਿਆ ਜਾ ਸਕਦਾ, ਹੋ ਸਕਦਾ ਟਾਈਮ ਤੁਹਾਨੂੰ ਘੱਟ ਤੋਂ ਘੱਟ ਮਿਲੇ। ਅਤੇ ਆਪਣਾ ਫਾਇਦਾ ਕੀ ਹੈ, ਜੁਆਇਨਿੰਗ ਕਰਨ ਸਾਰ ਤੁਸੀਂ ਅੱਜ ਹੀ 10 ਵੀਡੀਓ ਦੇਖ ਕੇ ਅੱਧੀ ਪੋਲਿਟੀ ਫਿਨਿਸ਼ ਕਰ ਸਕਦੇ ਹੋ, 39 ਦੇ ਨੀਅਰ ਅਬਾਊਟ ਹੋ ਗਈਆਂ। ਕੋਈ ਡਾਊਟ ਹੈ, ਮੈਂ ਬਾਰ ਬਾਰ ਕਿਉਂ ਕਹਿ ਰਿਹਾ, ਕੋਈ ਵੀ ਡਾਊਟ ਹੈ, ਮਨ 'ਚ ਸ਼ੰਕਾ, ਵਹਿਮ, ਭਰਮ, ਟਕਵੰਜ, ਲੱਛਣ ਕੋਈ ਵੀ ਹੈ, ਤੁਸੀਂ ਇਸ ਨੰਬਰ 'ਤੇ ਕਾਲ ਵੀ ਕਰ ਸਕਦੇ ਹੋ, ਠੀਕ ਹੈ ਬੱਚੋ? ਸੋ ਇਹ ਦੋਨੇ ਕੋਰਸਾਂ ਦੇ ਰਿਗਾਰਡਿੰਗ ਕੋਈ ਡਾਊਟ ਕੁਐਰੀ ਹੈ ਤਾਂ ਮੈਨੂੰ ਜ਼ਰੂਰ ਪੁੱਛੋ, ਕਿਉਂਕਿ ਸਭ ਤੋਂ ਵੱਧ ਕਾਲਿੰਗ ਆ ਰਹੀ ਸੀ, ਠੀਕ ਹੈ? ਚਲੋ ਫਿਰ ਆਪਾਂ ਮੰਡੇ ਤੋਂ ਸੈਸ਼ਨ ਸਟਾਰਟ ਕਰਾਂਗੇ। ਇਹ ਸਭ ਤੋਂ ਵੱਡੀ ਕੁਐਰੀ ਤਾਂ ਹੀ ਸੀ, ਸਰ ਯੂਟਿਊਬ 'ਤੇ ਕਦੋਂ ਕਰਾਂਗੇ? ਮੰਡੇ ਤੋਂ ਕਰਾਂਗੇ ਬੱਚੋ, ਠੀਕ ਹੈ? ਸ਼ਾਮ ਨੂੰ 7:30 ਵਜੇ। ਚਲੋ ਠੀਕ ਹੈ ਫਿਰ, ਗੁੱਡ ਨਾਈਟ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵੀਟ ਡ੍ਰੀਮਸ, ਟੇਕ ਕੇਅਰ ਬੱਚੋ, ਠੀਕ ਰੱਖੋ, ਸਿਹਤ ਆਪਦੀ ਸੈੱਟ ਰੱਖਿਓ। ਮੌਸਮ ਬਹੁਤ ਚੇਂਜ ਹੋ ਰਿਹਾ ਹੈ, ਅੱਜ ਧੁੱਪ ਵੀ ਨਹੀਂ ਆ ਰਹੀ।